ਅੱਜ ਬਾਈ ਬੱਚਿਆਂ ਦੀ ਪਹਿਲੀ ਡੀਵਾਰਮਿੰਗ ਕਰਦੇ ਆਪਾਂ। ਪਹਿਲੀ ਡੀਵਾਰਮਿੰਗ ਕਰਦੇ ਆ ਐਲਬੋ ਮਾਰਨ ਨਾਲ। ਤੇ ਬਾਈ ਸੀ ਆਪਾਂ ਲਾਂਗੀ ਖਵਾਉਂਦੇ ਆ, ਬੇਰੀ ਖਵਾਉਂਦੇ ਆ, ਹਨਾ, ਜੰਡ ਖਵਾਉਂਦੇ ਆ, ਬੱਚਿਆਂ ਨੂੰ ਦੁੱਧ ਪਿਆਉਂਦੇ ਆ, ਹੋਰ ਕੁਛ ਨਹੀਂ ਦਿੰਦੇ ਫੀਡ ਵਗੈਰਾ। ਡੀਵਾਰਮਿੰਗ ਦੀ ਐਡੀ ਲੋੜ ਵੀ ਨਹੀਂ। ਪਰ ਹੁਣ 1.5 ਮਹੀਨੇ ਬੱਚੇ ਪਲੱਸ ਹੋ ਗਏ, ਜਿਹੜੇ ਵੀਰ ਲੈ ਕੇ ਜਾਣਗੇ ਉਹਨਾਂ ਦੇ ਪਹਿਲਾ ਬਾਈਮ ਇਹੀ ਰਹਿੰਦਾ ਵੀ ਬੱਚਿਆਂ ਨੂੰ ਬਾਈ ਡੀਵਾਰਮਿੰਗ ਕਰਨੀ ਹੈ, ਬੱਚਿਆਂ ਦੀ ਉਹ ਕਰਨੀ ਹੈ, ਕਿਹੜੀ ਦਵਾਈ ਕਿਹੜੀ ਨਹੀਂ। ਜੇ ਹੁਣ ਆਪਦੇ ਹੱਥੀਂ ਕਰਕੇ ਤੋਰ ਦਾਂਗੇ ਕਿ ਇਹਦੀ ਨਜਾਇਜ਼ ਵਾਲਾ ਦਵਾਈ ਦੇ ਦਿੰਦਾ, ਫਿਰ ਕੀ ਹੁੰਦਾ, ਫਿਕਰ ਨਹੀਂ ਰਹਿੰਦਾ ਅਗਲੇ ਨੂੰ 2-3 ਮਹੀਨੇ ਇੰਨੇ ਬੱਚਾ ਰਿਕਵਰ ਹੋ ਜਾਂਦਾ ਗਾ। ਠੀਕ ਹੈ। ਤੇ ਐਲਬੋ ਮਾਰਨਾ ਪਹਿਲੀ ਡੀਵਾਰਮਿੰਗ ਕਰਦੇ ਆ। ਰਿਪੀਟ